हाँ जी सर, जो पाकिस्तान दे विच गिरजाघर जिहड़े चर्च ने उन्होंने तोड़िया गया, जो धार्मिक ग्रंथ ने अग ला के उन्होंने बेअदबी की गई है, की कहना चाहते हो? देखो जी, जो घटना पाकिस्तान दे विच हुई है जी, वो अति निंदन दे योग आ, ते मैं उहदी घोर निंदा करना, क्योंकि पता लगा कि उत्थे पुराने पाक की बेअदबी हुई है। अगर कोई इदां दी गल होई सी तो चाहिदा सीगा कि जे पुराने पाक की बेअदबी हुई है तो बड़े बड़े पढ़े लिखे विद्वान पाकिस्तान दे विच बैठे हुए ने, तो वह एक कमेटी बनाउंदे, उहदी तफ्तीश हुंदी, अगर वह दोषी पाए जाते तो वह उन्हां दे हथ विच सीगा भी उन्होंने सज़ा देनी है जां माफ़ करना, तो जिस तरह भी उन्होंने चंगा लगता जरूर वह करते, जो भी कानून बनया धार्मिक ग्रंथ के उत्ते वो कानून के मुताबिक उन्होंने सज़ा देंगे। पर यह बड़ी माड़ी गल हुई है भी एक धार्मिक स्थान के उत्तों मस्जिद के अनाउंसमेंट होंगी आ, तो लोगों को उकसाया जाता, तो लोग उकसाए जाके तो इकट्ठे होंगे ने उत्थे, पांच चर्च वक्-वक् थावां ते साड़ के सभा कर दिते जाते हैं, विचे धार्मिक ग्रंथ साड़े जाते हैं। यह कोई शरीयत हुक्मनामा नहीं दिंदी भी तुसीं इस तरह करो, यह बिल्कुल शरीयत दे और कानून के खिलाफ पाया। तो मैं तो चाहवागा भी ऐसे विसरारती अंसरों को सख्त तो सख्त सज़ा मिलनी चाहिए है। पर कई बार इदा भी होंगे भी जरूरी नहीं होंगे भी वह गल सच हो जी कोई कह रहा। एक बारी की गल है जो कि पुराने इतिहास के लिखा हुआ 875 तो 70 BC की गल है, उस समय राजा हाव राजभाग उन्हें संभालिया होया, तो जो राजभाग से बैठा तो वो लागे एक अंगूर का बाग से जिदे मालक का नाँ सी नबोथ, नबोथ जजराइली। उस बंदे नूं उन्हें कहा भी मैनू अपना बाग दे दे, तू मेरे को वट्टे ते दूसरा बाग ले ला। सो उन्हें कहा भी नहीं, ये मेरे प्यो दादियां दी निशानियां, मैं नहीं देना। इसे गल तो उदास होकर अपने घर गया, जाके ढिला जिहा होकर बह गया, तो उहदी दोस्त राणी सी इजेबल, इजेबल ने उन्हें कहा भी तेनू की होया, तेरा मूँह ढिला पिया। उन्हें कहा इदा इदा मैं किसी को बाग मंगया, उन्हें मैनू बाग नहीं दिता। उन्हें कहा तू पातशाह वा ते रमाल नाल रोटी खा, बाकी काम मैं कर रही हूँ। हुण इजेबल ने की किया कि झूठे परवाने लिखे बंदियां नू, भई तुसां ये गल कहनी आ भई इस बंदे ने, इस जजराइली ने खुदा की निंदा की आ, पातशाह नू गालां कढ़ियां ने, ते झूठे गवाह बनाओ ते वह गवाह जिहड़े ने सौं खा लैण भी असी इहनू पातशाह की निंदा करदिआं सुणिआ। ते जदों उहने परवाने घले, वह बड़े चंगे लोग सन, जदों उन्होंने नबोथ के खिलाफ परवाने वेखे तो अपने मन में दुखी भी होए, पर हुण राणी का लिखा हुआ सीगा, उन्होंने कुछ शरारती बंदे ले, शैतान बंदे, उन्होंने झूठी सहुं खा ली भई असी इहनू पातशाह नूं गालां कढ़दिआं ते खुदा नूं बंदा बोलदिआं सुणिआ। तो उन्होंने शरीयत के मुताबिक जी उस समय शरीयत चलती सी, उहदे मुताबिक उन्होंने पत्थर मारन की सज़ा दी, उन्होंने पथराव करके मार दिता। दूजे बने खुदा ने एलिया नबी नूं कहा भई जा अहाब पासा यजराइली दे बाग ते कब्जा करन गया, उन्होंने जाके मेरा सुनेहा दे दे। वो गया, उन्हें वेख्या भी वह बाग ते कब्जा लै रहा। फिर नबी ने उन्होंने कहा कि तू बहुत माड़ा काम किया, क्योंकि खुदा ने तेनों सारिया चीज़ा दतिया पर तू एक बाग खोण वास्ते झूठ ही सारा बक दिता। इस करके जिथे जजराइली का लहू बहाया गया उत्थे तेरा लहू भी बहाया जाएगा। तो नबोथ के हक के खुदा ने उत्थे आवाज़ दी, तो लिखा कि वह फिर कह लगा वो मेरा वैरी है, तू मैनू लभ ले। इस करके प्यारो कई बारी इदा भी हो जाता कि लोग अपना वैर कढ़ने वास्ते ऐसे कानून की मदद लै लेंगे ने कि जिदे तो लोग भड़क सकते हैं, उन्होंने धार्मिक मुद्दा बना के हो सकता उन्होंने भैन भरावों को फसाने की कोशिश की गई हुई। तो सोहने देश के सोहने लोग रेंगे ने, बुद्धवान लोग रेंगे ने। मैं तो अपील कराँगा पाकिस्तान में, वजीरे आजम पाकिस्तान में, भई उन्हों जिन्होंने शरारत करके चर्चा में अग लाई आ, तो घर लुटमार की आ, लोगों दुखी किया गया, ऐसे शरारती अंसरों सख्त तो सख्त सज़ा दी है। वही सज़ा जी कुराने पाक से बनती है,
ਉਹ ਉਹਨਾਂ ਨੂੰ ਉਸ ਭੀੜ ਨੂੰ ਦਿੱਤੀ ਜਾਵੇ। ਤੋ ਫਿਰ ਪਤਾ ਲੱਗੇਗਾ ਕਿ ਵਾਕਿਆ ਪਾਕਿਸਤਾਨ ਇਨਸਾਫ ਪਸੰਦ ਦੇਸ਼ ਆ ਅਤੇ ਉੱਥੋਂ ਦਾ ਆਵਾਮ ਜਿਹੜਾ ਵਾਕਿਆ ਹੀ ਇਸ ਬੁਰੀ ਘਟਨਾ ਦੇ ਉੱਤੇ ਹਾਹ ਦਾ ਨਾਰਾ ਮਾਰਦਾ। ਸ਼ਰਾਰਤੀ ਅੰਸਰ ਸਾਰਿਆਂ ਥਾਵਾਂ 'ਤੇ ਹੁੰਦੇ ਨੇ ਅਤੇ ਸ਼ਰਾਰਤੀ ਅੰਸਰਾਂ ਨੇ ਕੰਮ ਕੀਤਾ। ਜਿਹੜੇ ਚੰਗਾ ਭਲਾ ਆਵਾਮ ਆ, ਪੜ੍ਹੇ ਲਿਖੇ ਲੋਕ ਨੇ ਪਾਕਿਸਤਾਨ ਦੇ, ਪਾਕਿਸਤਾਨੀ ਵੀ ਸ਼ਾਂਤੀ ਚਾਹੁੰਦੇ ਨੇ। ਤੋ ਇਸ ਕਰਕੇ ਸ਼ਾਂਤੀ ਪਸੰਦ ਲੋਕਾਂ ਨੂੰ ਮੇਰੀ ਅਪੀਲ ਆ ਵੀ ਇਹੋ ਜਿਹੇ ਸ਼ਰਾਰਤੀ ਬੰਦਿਆਂ ਨੂੰ ਸਖ਼ਤ ਤੋਂ ਸਖ਼ਤ ਸਜ਼ਾ ਦਵਾਓ ਤਾਂ ਜੋ ਅੱਗੇ ਤੋਂ ਕੋਈ ਧਾਰਮਿਕ ਸਥਾਨ ਤੋਂ ਐਸੀ ਅਨਾਊਂਸਮੈਂਟ ਨਾ ਕਰੇ ਵੀ ਆਓ ਅਤੇ ਫੜ ਦਿਉ ਅਤੇ ਮਾਰ ਦਿਉ ਕਰਕੇ ਲੋਕਾਂ ਨੂੰ ਉਕਸਾ ਕੇ ਚੰਗੇ ਭਲੇ ਲੋਕਾਂ ਨੂੰ ਉੱਧਰ ਲੈ ਜਾਵੇ। ਪਰ ਇਹ ਮੈਨੂੰ ਜਿੰਨੇ ਕੁ ਉੱਥੇ ਮੈਂ ਵੀਡੀਓ 'ਚ ਵੇਖੇ ਨੇ ਇਹ ਨਸਲੀ ਨਹੀਂ ਜਾਪਦੇ, ਇਹ ਗੈਰ ਨਸਲੀ ਨੇ, ਇਹ ਐਵੇਂ ਹੀ ਨੇ ਵਾਧੂ ਘੱਟੂ ਜਿਹੇ। ਚੰਗੇ ਭਲੇ ਜਿਹੜੇ ਪੜ੍ਹੇ ਲਿਖੇ ਅਤੇ ਖਾਨਦਾਨੀ ਬੰਦੇ ਨੇ ਉਹ ਕਦੀ ਇਹੋ ਜਿਹਾ ਕੰਮ ਨਹੀਂ ਕਰਦੇ। ਉਹਨਾਂ ਨੂੰ ਪਤਾ ਹੁੰਦਾ ਵੀ ਇਹ ਵੀ ਖੁਦਾ ਦਾ ਘਰ, ਉਹ ਵੀ ਖੁਦਾ ਦਾ ਘਰ, ਅਤੇ ਅਸੀਂ ਕਿਹੜੀ ਉੱਥੇ ਬੜੀ ਵੱਡੀ ਜੰਗ ਜਿੱਤ ਰਹੇ ਹਾਂ। ਬਈ ਜੇ ਇੱਕ ਬੰਦੇ ਨੇ ਉਹਦੀ ਬੇਅਦਬੀ ਕੀਤੀ ਕੁਰਾਨੇ ਪਾਕ ਦੀ ਅਤੇ ਪਵਿੱਤਰ ਗ੍ਰੰਥ ਦੀ, ਉਹਨੇ ਬੇਅਦਬੀ ਕੀਤੀ ਹੈ, ਅਤੇ ਅਸੀਂ ਉੱਠ ਕੇ ਦੂਸਰੇ ਧਰਮ ਦੀ ਬੇਅਦਬੀ ਕਰੀਏ, ਉਹਨਾਂ ਦੇ ਧਾਰਮਿਕ ਸਥਾਨ ਜਲਾ ਦਈਏ, ਉਹਨਾਂ ਦੇ ਆਵਾਮ ਨੂੰ ਤੰਗ ਕੀਤਾ ਜਾਵੇ, ਲੁੱਟ ਲਿੱਤਾ ਜਾਵੇ, ਇਹ ਕੋਈ ਉਹਨਾਂ ਨੇ ਬਹਾਦਰੀ ਨਹੀਂ ਕੀਤੀ। ਪਰ ਉਹ ਨਸਲੀ ਲੋਕ ਨਹੀਂ ਗਏ, ਉਹ ਬੰਦੇ ਨੇ ਸ਼ੈਤਾਨੀ। ਇਸ ਕਰਕੇ ਜਿਹੜੇ ਸ਼ੈਤਾਨੀ ਅਤੇ ਗੈਰ ਨਸਲੀ ਹੁੰਦੇ ਨੇ ਉਹ ਇਹਨਾਂ ਚੀਜ਼ਾਂ ਤੋਂ ਪਛਾਣੇ ਜਾਂਦੇ ਨੇ, ਅਤੇ ਜਿਹੜੇ ਘਰ ਘਰਾਣੇ ਦੇ ਹੁੰਦੇ ਨੇ, ਨਸਲ ਦੇ ਹੁੰਦੇ ਨੇ, ਉਹ ਇਹਨਾਂ ਚੀਜ਼ਾਂ ਦੀ ਨਿੰਦਾ ਕਰਦੇ। ਅਤੇ ਮੈਂ ਜੀ ਜੀ ਸਰ ਕਿਵੇਂ ਦੇਖਦੇ ਹੋ ਜਿੱਦਾਂ ਮਣੀਪੁਰ ਦੇ ਵਿੱਚ ਔਰਤਾਂ ਨੂੰ ਕਰਕੇ ਨਗਿਅਤ ਕਰਕੇ ਉਹਨਾਂ ਦੀ ਬੇਅਦਬੀ ਕੀਤੀ ਗਈ ਹੈ, ਬੇਅਦਬੀ ਲਾ ਲਓ ਔਰਤਾਂ ਦੀ ਕੀਤੀ ਗਈ ਹੈ, ਚਰਚਾਂ ਦੇ ਹਮਲੇ ਕੀਤੇ ਗਏ ਨੇ, ਅੱਗ ਲਾ ਕੇ ਜਲਾ ਦਿੱਤਾ ਗਿਆ ਆ, ਕੀ ਕਹਿਣਾ ਚਾਹੁੰਦੇ ਹੁਣ ਪਾਕਿਸਤਾਨ ਦੇ ਵਿੱਚ ਵੀ ਇਹ ਚੀਜ਼ਾਂ ਵੇਖਣ ਨੂੰ ਮਿਲਦੀਆਂ ਨੇ, ਇਹ ਕ੍ਰਿਸਚੈਨਿਟੀ ਨੂੰ ਕਿਉਂ ਇਹਨਾਂ ਲੈ ਪਹਿਲੇ ਦਰ 'ਤੇ ਲਿਆ ਜਾ ਰਿਹਾ? ਦੇਖੋ ਜੀ, ਕ੍ਰਿਸਚੈਨਿਟੀ ਸ਼ਾਂਤੀ ਪਸੰਦ ਕੌਮ ਹੈ, ਕਿਉਂਕਿ ਪ੍ਰਭੂ ਯਸੂ ਨੇ ਸ਼ਾਂਤੀ ਦਾ ਪ੍ਰਚਾਰ ਕੀਤਾ। ਪ੍ਰਭੂ ਯਸੂ ਨੇ ਕਿਹਾ ਵੀ ਤੁਸੀਂ ਦੁਸ਼ਮਣਾਂ ਲਈ ਵੀ ਦੁਆ ਕਰੋ। ਜੀ, ਹੁਣ ਸਾਡਾ ਕੰਮ ਆ ਵੀ ਦੁਸ਼ਮਣਾਂ ਲਈ ਵੀ ਦੁਆ ਕਰਨੀ, ਪਰ ਇਹ ਵਿਰੋਧੀ ਦੁਸ਼ਮਣ ਸੋਚਦੇ ਨੇ ਵੀ ਸ਼ਾਇਦ ਇਹ ਸਾਡੇ ਕੋਲੋਂ ਡਰਦੇ ਨੇ ਅਤੇ ਅਸੀਂ ਇਹਨਾਂ ਨੂੰ ਦਬਾ ਕੇ ਰੱਖਾਂਗੇ, ਘੱਟ ਗਿਣਤੀਆਂ ਨੂੰ ਦਬਾ ਕੇ ਰੱਖਾਂਗੇ। ਤੋ ਇਸੇ ਕਰਕੇ ਕ੍ਰਿਸਚੈਨਿਟੀ ਨੂੰ ਜ਼ਿਆਦਾ ਦਬਾਇਆ ਜਾਂਦਾ, ਭਈ ਉਹ ਭਲਵਾਨ 'ਚ ਹੀ ਵਰਤਦੇ ਨੇ, ਉਹ ਸਾਹਮਣੇ ਚਰਚ ਨੂੰ ਅੱਗ ਲੱਗਦਿਆਂ ਵੇਖ ਕੇ ਵੀ ਕਹਿੰਦੇ ਨੇ ਵੀ ਇਹਨਾਂ ਲਈ ਦੁਆ ਕਰੋ ਜੀ, ਇਹਨਾਂ ਲਈ ਦੁਆ ਕੀਤੀ ਜਾਵੇ, ਪੂਰੇ ਦੇਸ਼ ਲਈ ਦੁਆ ਕੀਤੀ ਜਾਵੇ। ਪਾਕਿਸਤਾਨ ਤੋਂ ਵੀ ਇੱਕ ਮੈਸੇਜ ਚੜਿਆ ਵੀ ਸੋਹਣੇ ਪਾਕਿਸਤਾਨ ਲਈ ਦੁਆ ਕੀਤੀ ਜਾਵੇ, ਸਾਰੇ ਦੇਸ਼ ਲਈ ਦੁਆ ਕੀਤੀ ਜਾਵੇ, ਉਹਨਾਂ ਸ਼ਰਾਰਤੀਆਂ ਲਈ ਵੀ ਦੁਆ ਕੀਤੀ ਜਾਵੇ, ਪ੍ਰਭੂ ਉਹਨਾਂ ਨੂੰ ਹਦਾਇਤ ਫਰਮਾਏ। ਤੋ ਇੱਦਾਂ ਕਰਕੇ ਚਲੋ ਅਸੀਂ ਤਾਂ ਦੁਆ ਕਰਨੀ ਆ, ਉਹਨਾਂ ਵੀ ਕੀਤੀ ਆ, ਪਰ ਮੈਂ ਬੇਨਤੀ ਜਿਹੜੀ ਸਰਕਾਰ ਨੂੰ ਕਰ ਰਿਹਾ ਭਈ ਸਰਕਾਰ ਜਿਹੜੀ ਆ ਸਖ਼ਤ ਕਦਮ ਚੁੱਕੇ, ਉੱਥੋਂ ਦਾ ਪ੍ਰਧਾਨ ਮੰਤਰੀ, ਪਾਕਿਸਤਾਨ ਦਾ ਵਜ਼ੀਰ ਆਜ਼ਮ ਸਖ਼ਤ ਕਦਮ ਚੁੱਕੇ ਅਤੇ ਐਸੇ ਸ਼ੈਤਾਨਾਂ ਨੂੰ ਸਜ਼ਾ ਦੇਵੇ ਤਾਂ ਕਿ ਸੰਸਾਰ ਦੀ ਸੁੱਖ ਸ਼ਾਂਤੀ ਮੰਗਣ ਵਾਲਿਆਂ ਨੂੰ, ਸ਼ਾਂਤੀ ਪਸੰਦ ਲੋਕਾਂ ਨੂੰ ਪਰੇਸ਼ਾਨ ਨਾ ਕੀਤਾ ਜਾਵੇ। ਇਹ ਮੈਂ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਨੂੰ ਅਪੀਲ ਕਰਦਾ। ਇਹ ਸਰ ਇੰਡੀਆ ਦੇ ਵਿੱਚ, ਪਾਕਿਸਤਾਨ ਦੇ ਵਿੱਚ ਇਹ ਚੀਜ਼ਾਂ ਦੇਖਣ ਨੂੰ ਮਿਲਦੀਆਂ ਜੀ, ਜਿਵੇਂ ਫੋਰਨ ਕੰਟਰੀਆਂ, ਕ੍ਰਿਸਚਨ ਕੰਟਰੀਆਂ ਦੇ ਵਿੱਚ ਇਹ ਚੀਜ਼ਾਂ ਨਹੀਂ ਹੁੰਦੀਆਂ, ਇਹ ਜ਼ਿਆਦਾਤਰ ਇੰਡੀਆ ਦੇ ਵਿੱਚ ਜਾਂ ਪਾਕਿਸਤਾਨ ਦੇ ਵਿੱਚ ਕਿਉਂ ਜ਼ਿਆਦਾ ਇੰਨਾ ਕ੍ਰਿਸਚੈਨਿਟੀ ਨੂੰ ਕੀਤਾ ਜਾ ਰਿਹਾ, ਟਾਰਗੇਟ ਕੀਤਾ ਜਾ ਰਿਹਾ? ਜੀ, ਫੋਰਨ ਕੰਟਰੀਆਂ ਦੇ ਵਿੱਚ ਪਾਕਿਸਤਾਨੀ ਭਰਾ ਵੀ ਬੈਠੇ ਹੋਏ ਨੇ ਜੀ, ਅਤੇ ਮੈਨੂੰ ਇੱਕ ਭਰਾ ਦੀ ਗੱਲ ਯਾਦ ਹੈ, ਮੈਂ ਅਕਸਰ ਪਾਕਿਸਤਾਨ ਦੇ ਪ੍ਰੋਗਰਾਮ ਜਿਹੜੇ ਡਰਾਮੇ ਸੀਰੀਅਲ ਨੇ ਉਹ ਛੋਟੇ ਹੁੰਦਿਆਂ ਤੋਂ ਵੀ ਮੈਨੂੰ ਬੜੇ ਚੰਗੇ ਲੱਗਦੇ ਰਹੇ ਨੇ, ਕਿਉਂਕਿ ਘਰ ਪਰਿਵਾਰ 'ਚ ਬਹਿ ਕੇ ਵੇਖਣ ਵਾਲੇ ਨੇ। ਤਾਂ ਹੀ ਮੈਂ ਕਿਹਾ ਵੀ ਸਾਰੇ ਇੱਦਾਂ ਦੇ ਨਹੀਂ ਹੁੰਦੇ, ਬੜੇ ਬੜੇ ਚੰਗੇ ਐਕਟਰ ਨੇ ਉੱਧਰ, ਬੜੇ ਬੜੇ ਚੰਗੇ ਪੜ੍ਹੇ ਲਿਖੇ ਵਿਦਵਾਨ ਨੇ, ਬੁੱਧੀਜੀਵੀ ਨੇ, ਉੱਥੇ ਇੱਦਾਂ ਦੀ ਇੱਕ ਕਿਸੇ 'ਤੇ ਦੋਸ਼ ਲਾ ਕੇ ਅਤੇ ਦੋ ਜੀ ਸੀਗੇ ਉਹਨਾਂ ਨੂੰ ਭੱਠੇ ਦੇ ਵਿੱਚ ਸੁੱਟ ਕੇ ਸਾੜ ਦਿੱਤਾ ਗਿਆ। ਈਦ ਦਾ ਦਿਨ ਸੀ, ਈਦ ਦਾ ਪ੍ਰੋਗਰਾਮ ਮੈਂ ਵੇਖ ਰਿਹਾ ਅਤੇ ਵਧਾਈਆਂ ਦਿੱਤੀਆਂ ਜਾ ਰਹੀਆਂ ਨੇ ਈਦ ਦੀਆਂ, ਅਤੇ ਕੈਨੇਡਾ ਤੋਂ ਸ਼ਾਇਦ ਜਾਂ ਇੰਗਲੈਂਡ ਤੋਂ ਪਰਿਵਾਰ ਸਮੇਤ ਪਾਕਿਸਤਾਨੀ ਪਾਕਿਸਤਾਨ ਵਿੱਚ ਆਏ ਸਨ, ਅਤੇ ਉਹਨਾਂ ਨੇ ਕਿਹਾ ਜੀ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ, ਜਿਹੜਾ ਪ੍ਰੋਗਰਾਮ ਨੂੰ ਚਲਾ ਰਿਹਾ ਸੀਗਾ। ਉਹਨੇ ਕਿਹਾ ਜੀ ਤੁਸੀਂ ਪਾਕਿਸਤਾਨੀ ਆਵਾਮ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਕਿ ਤੁਸੀਂ ਪ੍ਰਦੇਸ਼ਾਂ ਵਿੱਚ ਰਹਿ ਕੇ ਵੀ ਆਪਣੇ ਦੇਸ਼ ਦੀ ਬੋਲੀ, ਆਪਣੇ ਦੇਸ਼ ਨੂੰ ਪਿਆਰ ਕਰਦੇ ਹੋ? ਉਹਨੇ ਕਿਹਾ ਭਰਾਓ ਮੈਂ ਇੱਕੋ ਹੀ ਸੁਨੇਹਾ ਦੇਣਾ ਚਾਹਾਂਗਾ ਵੀ ਗਲਤੀਆਂ ਤੁਸੀਂ ਕਰਦੇ ਜੇ, ਅੱਗ ਤੁਸੀਂ ਲਾਉਂਦੇ ਜੇ, ਅਤੇ ਸੇਕ ਸਾਨੂੰ ਪ੍ਰਦੇਸ਼ਾਂ 'ਚ ਬੈਠਿਆਂ ਨੂੰ ਲੱਗਦਾ। ਉਹਦਾ ਮੈਨੂੰ ਅੱਜ ਵੀ ਮੈਸੇਜ ਯਾਦ ਆ, ਇਹ ਬੜੇ ਪੁਰਾਣੀ ਗੱਲ ਆ, ਪਰ ਉਸ ਭਰਾ ਨੇ ਐਡਾ ਸੋਹਣਾ ਮੈਸੇਜ ਦਿੱਤਾ ਇਹਨਾਂ ਲੋਕਾਂ ਨੂੰ, ਪਰ ਇਹ ਲੋਕ ਸ਼ਰਾਰਤੀ ਸਮਝਣ ਵਾਲੇ ਨਹੀਂ। ਹੁਣ ਪ੍ਰਦੇਸ਼ਾਂ ਦੇ ਵਿੱਚ, ਫੋਰਨ ਕੰਟਰੀਆਂ ਦੇ ਵਿੱਚ ਕ੍ਰਿਸਚਨਾਂ ਬਹੁ ਗਿਣਤੀ ਨੇ, ਉਹਨਾਂ ਦਾ ਰਾਜ ਆ, ਉਹਨਾਂ ਦਾ ਸਭ ਕੁਛ ਆ, ਪਰ ਫਿਰ ਵੀ ਭਾਵੇਂ ਕੋਈ ਪਾਕਿਸਤਾਨੀ ਹੋਵੇ, ਭਾਵੇਂ ਕੋਈ ਹਿੰਦੁਸਤਾਨੀ ਹੋਵੇ, ਭਾਵੇਂ ਕੋਈ ਬੰਗਲਾਦੇਸ਼ੀ ਹੋਵੇ, ਕਿਸੇ ਵੀ ਮੁਲਕ ਦਾ ਹੋਵੇ, ਉਹਨੂੰ ਉਹ ਕਦੇ ਨਹੀਂ ਦਵਾਉਂਦੇ। ਕੋਸ਼ਿਸ਼ ਕਰਦੇ ਨੇ ਵੀ ਉਹਨੂੰ ਕੰਮ ਦਿੱਤਾ ਜਾਵੇ, ਉਹ ਆਪਣੇ ਬੱਚੇ ਪਾਲੇ। ਉਹਨੂੰ ਕਦੀ ਨਹੀਂ ਕਿਹਾ ਜਾਂਦਾ ਵੀ ਤੂੰ ਚਰਚ ਆ, ਤੂੰ ਚਰਚ ਨਾਲ ਸੰਬੰਧਿਤ ਹੋ ਜਾਂ ਤੂੰ ਕ੍ਰਿਸਚੈਨਿਟੀ ਨੂੰ ਕਬੂਲ ਕਰ ਲੈ। ਉਹਨਾਂ ਨੂੰ ਐਸੀਆਂ ਚੀਜ਼ਾਂ ਨਹੀਂ ਦਿੱਤੀਆਂ ਜਾਂਦੀਆਂ ਅਤੇ ਨਾ ਉਹ ਕਿਸੇ ਨੂੰ ਦਬਾਉਂਦੇ ਨੇ, ਸੋਹਣੇ ਢੰਗ ਨਾਲ ਰਹਿੰਦੇ। ਇੱਧਰ ਹੈਗੇ ਨੇ, ਕਹਿ ਦਈਏ ਅਸੀਂ ਵੀ ਕੁਝ ਕੁ ਲੋਕ ਜਿਹੜੇ ਭੁੱਖੇ ਨੰਗੇ ਨੇ, ਅਤੇ ਇੱਕ ਗੱਲ ਸਿਆਣੇ ਮੈਨੂੰ ਯਾਦ ਆ ਗਈ, ਇੱਕ ਗੱਲ ਕਰਦੇ ਹੁੰਦੇ ਨੇ, ਕਹਿੰਦੇ ਹੁੰਦੇ ਨੇ ਭਈ
ਵੱਡਿਆਂ ਮੈਂ ਦੇਸਾਂ 'ਚ ਕਹਿ ਦਾਂਗਾ, ਉੱਦਾਂ ਪਿੰਡਾਂ 'ਚ ਕਹਿੰਦੇ ਹੁੰਦੇ ਲੋਕ, ਅਤੇ ਕਹਿੰਦੇ ਵੀ ਵੱਡਿਆਂ ਦੇਸਾਂ 'ਚ ਵਸਣ ਦੇਵਤੇ ਅਤੇ ਛੋਟਿਆਂ 'ਚ ਵਸਣ ਮਨੁੱਖ, ਅਤੇ ਇਹੋ ਜਿਹਾ ਪਿੰਡਾਂ 'ਚ ਵਸਦੇ ਭੂਤ ਨੇ, ਪੁੱਟ ਪੁੱਟ ਸੁੱਟਦੇ ਰੁੱਖ, ਅਤੇ ਵੱਡਿਆਂ ਜਿਹੜੇ ਦੇਸਾਂ ਦੇ ਵਿੱਚ ਨੇ ਉਹ ਮਨੁੱਖ ਲੋਕ ਨੇ, ਜਿਹੜੇ ਛੋਟੇ ਨੇ ਉੱਥੋਂ ਦੇ ਜਿਹੜੇ ਨੇ ਕੁਝ ਕੁ ਫਰਕ ਆ, ਪਰ ਜਿਹੜੇ ਬਹੁਤੇ ਹੀ ਛੋਟਿਆਂ ਦੇਸਾਂ 'ਚ ਨੇ ਜਾਂ ਇਹੋ ਜਿਹੇ ਸ਼ਰਾਰਤੀ ਅੰਸਰ ਨੇ ਉਹ ਰੁੱਖ ਪੁੱਟਦੇ ਨੇ, ਉਹ ਸ਼ੈਤਾਨ ਨੇ। ਇਹ ਸ਼ੈਤਾਨ ਵੰਸ਼ੀਆਂ ਨੇ ਇਹ ਕੰਮ ਕੀਤਾ, ਕੋਈ ਚੰਗਾ ਬੰਦਾ ਇੱਦਾਂ ਨਹੀਂ ਕਰ ਸਕਦਾ। ਅਤੇ ਇਹ ਮੈਂ ਕਹਿਣਾ ਚਾਹਾਂਗਾ ਇੱਕ ਵਾਰੀ ਫਿਰ ਤੋਂ ਪੜ੍ਹੇ ਲਿਖੇ ਪਾਕਿਸਤਾਨੀ ਆਵਾਮ ਨੂੰ, ਵੀ ਤੁਸੀਂ ਪੜ੍ਹੇ ਲਿਖੇ ਜੇ, ਤੁਹਾਨੂੰ ਹਾਂ ਦਾ ਨਾਰਾ ਮਾਰਨਾ ਚਾਹੀਦਾ ਸੀ। ਹਜ਼ਾਰਾਂ ਦੀ ਭੀੜ ਦੇ ਵਿੱਚ ਕੋਈ 10 ਬੰਦੇ ਹੁੰਦੇ ਜਿਹੜੇ ਇਹਨਾਂ ਲੋਕਾਂ ਨੂੰ ਕੋਈ ਅਕਲ ਦੀ ਦਵਾਈ ਦਿੰਦੇ ਵੀ ਅਕਲ ਸਿੱਖੋ, ਪਰ ਅਸਲ ਵਿੱਚ ਇਹ ਨਸਲੀ ਨੇਗੇ। ਜੇ ਨਸਲੀ ਹੁੰਦੇ ਤਾਂ ਇਹ ਕੰਮ ਨਹੀਂ ਸੀ ਹੋਣਾ, ਪਰ ਇਹ ਗੈਰ ਨਸਲੀ ਨੇ ਅਤੇ ਨਸਲ ਵਾਲੇ ਲੋਕ ਜਿਹੜੇ ਨੇ, ਘਰਾਣਿਆਂ ਦੇ ਲੋਕ ਜਿਹੜੇ ਨੇ, ਉਹਨਾਂ ਨੂੰ ਮੇਰੀ ਅਪੀਲ ਆ, ਵਾਰ ਵਾਰ ਮੈਂ ਇਹੀ ਅਪੀਲ ਕਰਾਂਗਾ ਵੀ ਇਹ ਅਗਾਂਹ ਤੋਂ ਜਿਹੜਾ ਪਾਕਿਸਤਾਨ ਦੇ ਵਿੱਚ ਨਾ ਹੋਵੇ। ਜੇ ਸੋਹਣੇ ਪਾਕਿਸਤਾਨ ਲਈ ਦੁਆ ਦੀ ਮੰਗ ਕੀਤੀ ਗਈ ਹੈ, ਤਾਂ ਫਿਰ ਸੋਹਣਾ ਪਾਕਿਸਤਾਨ ਸੋਹਣੇ ਢੰਗ ਨਾਲ ਹੀ ਰਹੇ, ਤਾਂ ਜੋ ਦੁਨੀਆ ਦੇ ਲੋਕ ਇਹਦੀ ਸਰਾਂਗਾ ਕਰਨ, ਇਹਦੀ ਸੋਭਾ ਕਰਨ। ਸੋ ਆਸ ਕਰਦਾ ਕਿ ਪਾਕਿਸਤਾਨੀ ਪੜ੍ਹਿਆ ਲਿਖਿਆ ਆਵਾਮ ਇਹਨਾਂ ਲੋਕਾਂ ਨੂੰ ਜ਼ਰੂਰ ਮਤ ਦੇਗਾ, ਔਰ ਇਹਨਾਂ 'ਤੇ ਬਣਦੀ ਕਾਰਵਾਈ ਜ਼ਰੂਰ ਕੀਤੀ ਜਾਏਗੀ। ਜਿਨ੍ਹਾਂ ਦੇ ਘਰ ਲੁੱਟ ਲਏ ਨੇ, ਜਿਨ੍ਹਾਂ ਦੇ ਘਰ ਸਾੜ ਦਿੱਤੇ ਗਏ ਨੇ, ਜਿਹੜੇ ਚਰਚ ਸਾੜ ਦਿੱਤੇ ਗਏ ਨੇ, ਮੈਂ ਆਸ ਕਰਨਾ ਕਿ ਪਾਕਿਸਤਾਨੀ ਪ੍ਰਧਾਨ ਮੰਤਰੀ ਉਹਨਾਂ ਨੂੰ ਜ਼ਰੂਰ ਇਨਸਾਫ ਦੇਵੇਗਾ, ਅਤੇ ਉਹਨਾਂ ਦੇ ਜਲੇ ਦੇ ਉੱਤੇ ਮਲਮ ਜਿਹੜੀ ਆ ਉਹ ਜ਼ਰੂਰ ਪਿਆਰ ਦੀ ਮਲਮ ਲਾਉਣ ਦੀ ਪਾਕਿਸਤਾਨੀ ਆਵਾਮ ਕੋਸ਼ਿਸ਼ ਕਰੇਗਾ। ਬਹੁਤ ਬਹੁਤ ਧੰਨਵਾਦ ਸਭ ਨੂੰ, ਸਲਾਮ ਜੀ।